बिस्मिल्लाह रहमान रहीम। असी इस वक्त हसन अब्दाल पंजा साहब दरबार च मौजूद हाँ। तो इतने साढ़े सिख भरा जिहड़े ने पूरी दुनिया तो आए हैं, कनेडा अमरीका हिंदुस्तान तो खैर आते ही आते हैं साढ़े भरा ने। तो इन्हों के मजहबी हवाले नाल इन्हों का साढ़े हजरत बाबा जी गुरु नानक साहब का यह 552वां जिहड़ा है ना जन्मदिन है। तो मेरे नाल सरदार जी मौजूद ने, अपना पहला तारफ कराते हैं। सरदार जी जरा दस्यो तुसीं कित्थों आए हो, तुहाडा पूरा नाम की है? मेरा नाम शरणजीत सिंह ग्रोवर, चंडीगढ़ तो आए हैं जी। असी संगत लैके असी हर साल आने, इत्थे आके देखिया गुरु नानक दे घर असी आंदे ही आंदे। लेकिन जो चीज़ सानू पाकिस्तान की वाघा बार्डर तो लेके इत्थों तक एडमिनिस्ट्रेटर की तरफों इज्जत मान और सत्कार प्यार मिलता, वो सानू हिंदुस्तान च नहीं मिलता। बड़ी गल है। अच्छा जी सरदार जी, तुसीं ये महसूस किया होना हुण जिहड़ा करतारपुरा राहदारी जिहड़ी बनी है, उस तो बाद कोई मुहब्बत ज़्यादा नहीं वध गई? नहीं, बिल्कुल प्यार मुहब्बत वधी है जी। असी तो कहने जफ्फियां का सिलसिला जिहड़ा सिद्धू साहब ने शुरू किया सी, ये लगातार चलन, ये भी जिहड़े रस्ते ने बनाए ने, ये भी सदा वास्ते खुल जाण। सही गल। अच्छा सरदार जी, ये भी जरा साढ़े जिहड़े नागरिक ने उन्होंने दसो कि हजरत बाबा जी गुरु नानक का ये 552वां जन्मदिन है जी, जी। उन्होंने जात के हवाले उन्होंने लोगों के सुख लिए, लोगों संसार को बेहतर बनाने लिए जो उन्होंने जद्दोजहद की है, वो जरा दस्यो अपना जज्बात का इजहार करो। जो बाबा जी ने किया, हाँ जी, बाबा जी ने धर्म के रस्ते से चलाना सिखाया सी। लेकिन असी कोई भी हिंदुस्तान नहीं, मैं कहता वर्ल्ड का कोई भी बंदा धर्म के रस्ते से चलता नहीं। हाँ। सिर्फ धर्म के नाम से लड़ना चाहता है, चलता नहीं। जिस दिन बाबे नानक के नाम से धर्म के रस्ते से चलन लग गया, उस दिन लड़ाई झगड़े सब कुछ खत्म हो जाएंगे। अच्छा तुम ये दसो भी अपने साढ़े सिख सरदारा ने जी तहरीक चलाई, उन्होंने खिलाफ कानून बने से किसानों के खिलाफ, बड़ी लंबी तहरीक चली, पूरा साल ही तकरीबन वो चलती रही। हूँ आके नरेंद्र मोदी ने घुटने टेके ने, तो की समझते जे कि हूँ नरेंद्र मोदी हूँ की नज़र आया जोड़ा हूँ लम्मा पै गया? देखो जी, इस दे विच असी तां बाबे गुरु नानक का धन्यवाद करांगे। हाँ, शुक्र शुक्र गुरु मतलब करते रहेंगे सारी उम्र। ये वो अगे चुके सरदार अगे नहीं, तो वह बाबे ने सारे चुकाया। सही है। जेड़ा भी बाबे गुरु नानक की कौम नाल जेड़ा भी कोई भी उसके नाल पंगा लैंदा, उसका निशाने खत्म हो जाता है। एक गल थोड़ी ठीक है। अच्छा दूसरा सरदार जी, मैं ये दस्यो भी अपना खालिस्तान के हवाले नाल एक रेफरेंडम पूरी दुनिया च हो रहा है जी, वो बारे जी तुहाडा की ख्याल है कि तुहाडे उत्थे इंडिया च की इंतजाम ने उस रेफरेंडम के हवाले नाल? इंडिया दे विच ऐसा कुछ भी नहीं जी। ਹੋਰ ਕਿਹੜੀ ਜਗ੍ਹਾ ਮਿਲਣ ਨਹੀਂ ਉੱਥੇ ਅਮਰੀਕਾ ਫੋਰਨ ਦੇ ਵਿੱਚ ਸੁਣਨੇ ਅਸੀਂ, ਕੈਨੇਡਾ ਸੁਣਿਆ, ਸਾਰੇ ਪਾਸੇ ਸੁਣਿਆ, ਲੇਕਿਨ ਹਿੰਦੁਸਤਾਨ ਦੇ ਵਿੱਚ ਐਸਾ ਕੁਝ ਵੀ ਨਹੀਂ ਫਿਲਹਾਲ। ਉੱਥੇ ਦੇ ਅਗਰ ਦੇਖਿਆ ਜਾਏ ਰੈਫਰੈਂਡਮ ਹੋਇਆ ਹੋਇਆ ਹੈ, ਕਿਉਂਕਿ ਤੁਹਾਡਾ ਜਿਹੜਾ ਜਿਤਨੇ ਆਪਣੇ ਸਾਡੇ ਸਿੱਖ ਭਰਾ ਨੇ ਉਹ ਤਾਂ ਪਹਿਲਾਂ ਹੀ ਚਾਹੁੰਦੇ ਨੇ ਖਾਲਿਸਤਾਨ ਅਲੱਗ ਮੁਲਕ ਬਣਨਾ ਚਾਹੀਦਾ, ਉੱਥੇ ਤੁਹਾਡਾ ਆਪਣਾ ਝੰਡਾ ਲਹਿਰਾਉਣਾ ਚਾਹੀਦਾ, ਫਿਰ ਉਹ ਤਾਂ ਰੈਫਰੈਂਡਮ ਆਲਰੇਡੀ ਹੋਇਆ ਹੋਇਆ ਹੈ। ਦੇਖੋ ਪਤਾ ਗੱਲ ਕੀ ਹੈ, ਇੱਕ ਰਾਜ ਦੇ ਵਿੱਚ ਰਾਜਾ ਦੇ ਉਹਦੇ ਵਿੱਚ ਰਹਿ ਕੇ ਨਾ ਜੇ ਅਸੀਂ ਕੁਛ ਬੋਲ ਦਈਏ, ਤੇ ਪਹਿਲੀ ਗੱਲ ਤਾਂ ਮੈਂ ਇੱਥੋਂ ਪਾਕਿਸਤਾਨ ਤੋਂ ਜਾਵਾਂਗਾ ਤੇ ਸਿੱਧਾ ਤਿਹਾੜ ਜੇਲ੍ਹ ਦੇ ਅੰਦਰ ਹੀ ਹੋਵਾਂਗਾ ਤੇ ਆਪਦੇ ਘਰ ਨਹੀਂ ਜਾ ਸਕਾਂਗਾ। ਸਹੀ ਹੈ। ਚਾਹੁੰਦੇ ਹਰੇਕ ਕੋਈ ਆਜ਼ਾਦੀ ਹੈ ਜੀ, ਹਰੇਕ ਕੋਈ ਆਜ਼ਾਦੀ ਚਾਹੁੰਦਾ, ਲੇਕਿਨ ਮੂੰਹ ਬੰਦ ਨੇ। ਨਹੀਂ ਲੇਕਿਨ ਤੁਸੀਂ ਮੂੰਹ ਬੰਦ ਮੋਦੀ ਦਾ ਕਰ ਦਿੱਤਾ, ਹਾਲਾਂਕਿ ਉਹਨੇ ਬੜੇ ਸਖਤ ਮੂੰਹ ਤਾਂ ਦੇਖੋ ਜੀ, ਮੈਂ ਫਿਰ ਕਹਿ ਰਿਹਾ ਇਹ ਬਾਬੇ ਗੁਰੂ ਨਾਨਕ ਨੇ ਮੂੰਹ ਬੰਦ ਕੀਤਾ ਉਸਦਾ। ਅੱਛਾ ਹੁਣ ਜਿਹੜਾ ਤੁਹਾਡਾ ਖਾਲਿਸਤਾਨ ਰੈਫਰੈਂਡਮ ਸੀ ਉਹ ਇੰਡੀਆ ਉੱਥੇ ਬਰਤਾਨੀਆ 'ਚ ਆਉਣਾ ਸੀ, ਮੋਦੀ ਨੇ ਉੱਥੇ ਉਹਨਾਂ ਦੇ ਵਜ਼ੀਰ ਆਜ਼ਮ ਨੂੰ ਕਿਹਾ ਕਿ ਵੀ ਤੁਸੀਂ ਨਾ ਕਰਾਓ, ਅਪੀਲ ਕੀਤੀ ਉੱਥੇ? ਬਿਲਕੁਲ ਕੀਤੀ ਜਾਵੇ ਜੀ, ਉਹਦੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਉੱਥੇ ਦੀ, ਸਾਨੂੰ ਕੁਝ ਨਹੀਂ ਫਰਕ ਪੈਂਦਾ ਜੀ। ਬਹੁਤ ਸ਼ੁਕਰੀਆ ਸਰਦਾਰ ਜੀ, ਤੁਸੀਂ ਟਾਈਮ ਦਿੱਤਾ, ਸਾਡੀ ਰਹਿਨਮਾਈ ਕੀਤੀ। ਨਾਜ਼ਰੀਨ, ਅਸੀਂ ਹੋਰ ਕੋਸ਼ਿਸ਼ ਕਰਾਂਗੇ, ਹੋਰ ਜਿਹੜੇ ਸਾਡੇ ਸਿੱਖ ਭਰਾ ਆਏ ਹੋਏ ਨੇ ਇੰਡੀਆ ਤੋਂ, ਦੂਰ ਦਰਾਜ ਤੋਂ, ਕਨੇਡਾ ਤੋਂ, ਅਮਰੀਕਾ ਤੋਂ, ਬਰਤਾਨੀਆ ਤੋਂ, ਸਾਰਿਆਂ ਦਾ ਮੌਕਫ ਲਈਏ ਉਹਨਾਂ ਦੇ ਕੀ ਜਜ਼ਬਾਤ ਨੇ। ਲੇਕਿਨ ਇਸ ਦਫ਼ਾ ਜਿਹੜਾ ਹੈ ਕਰਤਾਰਪੁਰਾ ਰਾਹਦਾਰੀ ਬਣਨ ਤੋਂ ਬਾਅਦ ਆਪਣੇ ਸਿੱਖ ਭਰਾਵਾਂ ਦੇ ਜਜ਼ਬਾਤ ਪਹਿਲੇ ਨਾਲ ਜ਼ਿਆਦਾ ਪੁਰਜੋਸ਼ ਹੈਗੇ ਨੇ, ਅਤੇ ਬਾਕੀ ਦੋਸਤਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਹਾਂ ਜੀ। ਅਸਲਾਮੁਅਲੈਕੁਮ ਜੀ, ਸਾਡੇ ਹੋਰ ਸਰਦਾਰ ਭਰਾ ਸਾਡੇ ਨਾਲ ਨੇ, ਅਸੀਂ ਪੰਜਾ ਸਾਹਿਬ ਮੌਜੂਦ ਹਾਂ ਇੱਥੇ ਹਸਨ ਅਬਦਾਲ ਵਿੱਚ। ਤੁਸੀਂ ਜ਼ਰਾ ਆਪਣਾ ਤਾਰਫ ਕਰਵਾ ਦੇਣਾ ਜੀ ਪੂਰਾ, ਆਪਣਾ ਨਾਮ ਦੱਸ ਦੇਣਾ, ਕਿਹੜੇ ਸ਼ਹਿਰ ਤੋਂ ਆਏ ਉਹ ਵੀ ਦੱਸ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰੇ ਪਾਕਿਸਤਾਨ ਵਾਸੀਆਂ ਦਾ ਆਪਾਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੇ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਵਰਲਡ ਦੇ ਜਿੰਨੇ ਵੀ ਸਿੱਖ ਸੰਗਤ ਜਿਹੜੀ ਗੁਰੂ ਨਾਨਕ ਨਾਮ ਦੇਵਾ
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ 'ਤੇ ਜੋ ਕਿ ਪਾਕਿਸਤਾਨ ਵਿੱਚ ਆਏ ਨੇ, ਹੈ ਨਾ, ਉਹਨਾਂ ਸਾਨੂੰ ਬਹੁਤ ਵਧੀਆ ਅਰੇਂਜਮੈਂਟ ਕੀਤਾ ਪਾਕਿਸਤਾਨ ਸਰਕਾਰ ਨੇ, ਅਤੇ ਸਾਰੀ ਸੰਗਤ ਨੂੰ ਬਹੁਤ ਵਧੀਆ ਜੋ ਕਿ ਸਾਨੂੰ ਹੈਂਡਲ ਕੀਤਾ, ਸਭ ਨੂੰ ਹਰ ਇੱਕ ਦੀ ਜੋ ਵੀ ਜਿਹਨੂੰ ਜਿਸ ਤਰ੍ਹਾਂ ਦੀ ਲੋੜ ਸੀ, ਜੇ ਕਿਸੇ ਨੂੰ ਮੈਡੀਕਲ ਸਹੂਲਤ ਦੀ ਲੋੜ ਸੀ ਜਾਂ ਕਿਸੇ ਨੂੰ ਰਿਹਾਇਸ਼ ਦੀ ਜਾਂ ਹੋਰ ਵੀ ਕਿਸੇ ਵੀ ਕਿਸਮ ਦੀ ਜਿਸ ਬੰਦੇ ਨੂੰ ਜਿਸ ਤਰ੍ਹਾਂ ਦੀ ਵੀ ਲੋੜ ਤਾਂ ਉਸਨੂੰ ਉਹਦੀ ਲੋੜ ਜਿਹੜੀ ਉਹ ਮੁਹੱਈਆ ਕਰਵਾਈ। ਆਪਾਂ ਜੋ ਕਿ ਪਾਕਿਸਤਾਨ ਸਰਕਾਰ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਬਾਕੀ ਜੋ ਇੱਧਰ ਦੇ ਸਾਨੂੰ ਲੋਕ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ, ਜੋ ਕਿ ਸਾਨੂੰ ਇੱਥੇ ਆਣ ਕੇ ਇਵੇਂ ਮਹਿਸੂਸ ਨਹੀਂ ਹੋਇਆ ਕਿ ਆਪਾਂ ਆਪਣੇ ਘਰ ਤੋਂ ਦੂਰ ਆਏ ਹਾਂ ਜਾਂ ਆਪਾਂ ਆਪਣੇ ਦੇਸ਼ ਤੋਂ ਜਾਂ ਆਪਾਂ ਆਪਣੇ ਵਤਨ ਤੋਂ ਕਿਤੇ ਦੂਰ ਬੈਠੇ ਹਾਂ, ਇਵੇਂ ਹੀ ਮਹਿਸੂਸ ਹੋਇਆ ਕਿ ਜਿਵੇਂ ਆਪਾਂ ਅਸੀਂ ਆਪਣੇ ਘਰ ਦੇ ਵਿੱਚ ਆਪਣੇ ਲੋਕਾਂ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਬੈਠੇ ਹਾਂ, ਜੋ ਕਿ ਸਾਨੂੰ ਇੱਕ ਬਹੁਤ ਵੱਡੀ ਮਿਸਾਲ ਦਿੱਤੀ ਪਾਕਿਸਤਾਨ ਨੇ ਸਾਨੂੰ, ਅਤੇ ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਸਾਨੂੰ ਇੰਨਾ ਪਿਆਰ ਮਾਣ ਸਤਿਕਾਰ ਜੋ ਕਿ ਇਹਨਾਂ ਵੱਲੋਂ ਮੁਹੱਈਆ ਕਰਵਾਇਆ ਗਿਆ। ਅੱਛਾ ਭਾਅ ਜੀ, ਦੱਸੋ ਵੀ ਇਹ ਕਰਤਾਰਪੁਰਾ ਰਾਹਦਾਰੀ ਬਣਨ ਤੋਂ ਬਾਅਦ ਇਹ ਪੰਜਾਬ ਜਿਹੜਾ ਤੁਸੀਂ ਖਾਸ ਕਰ ਤੁਹਾਡੇ ਅਤੇ ਸਾਡੇ ਦਰਮਿਆਨ ਜਿਹੜੀ ਸਾਡੀ ਮੁਹੱਬਤ ਹੈ ਪਿਆਰ ਹੈ ਉਹਦੇ 'ਚ ਜ਼ਿਆਦਾ ਜੋਸ਼ ਨਹੀਂ ਆ ਗਿਆ ਪਹਿਲੇ ਨਾਲੋਂ? ਬਿਲਕੁਲ ਜੀ, ਇਹ ਸਾਡੇ ਦਿਲ ਜੋ ਕਿ ਪਰਮਾਤਮਾ ਵੱਲੋਂ ਲੋਕ ਨੇ, ਹੈ ਨਾ, ਉਹਨਾਂ ਦੇ ਇੱਕ ਜੋ ਦਰਾਰਾਂ ਨੇ ਅਤੇ ਚਲੋ ਮਤਲਬ ਇੱਕ ਦੁਨਿਆਵੀ ਤੌਰ 'ਤੇ ਬਣਦੀਆਂ ਨੇ, ਬਾਕੀ ਜੋ ਪਿਆਰ ਮੁਹੱਬਤ ਹੈ ਨਾ ਇਹ ਤਾਂ ਪਰਮਾਤਮਾ ਸਭ ਨੂੰ ਇੱਕੋ ਜਿਹਾ ਸਰੀਰ ਇੱਕੋ ਜਿਹਾ ਚਿਹਰਾ ਸਭ ਦਿੰਦਾ ਹੈ, ਪਰਮਾਤਮਾ ਸਭ ਨੂੰ ਦਿੱਤਾ, ਅਤੇ ਉਸੇ ਵਿੱਚ ਹੀ ਆਪਾਂ ਸਾਰੀ ਕਾਇਨਾਤ ਜਿਹੜੀ ਉਹ ਰੰਗੀ ਹੋਈ ਆ। ਅੱਛਾ ਤੁਸੀਂ ਸਰਦਾਰ ਜੀ, ਮੈਨੂੰ ਇਹ ਵੀ ਤੁਸੀਂ ਦੱਸੋ ਵੀ ਅਗਰ ਬਾਬਾ ਜੀ ਗੁਰੂ ਨਾਨਕ ਸਾਹਿਬ ਦੀ ਜ਼ਿੰਦਗੀ ਨੂੰ ਅਸੀਂ ਦੇਖੀਏ, ਉਹਨਾਂ ਦਾ ਹੁਣ ਜਨਮ ਦਿਨ ਵੀ ਹੈ, ਉਹਨਾਂ ਦਾ ਇਸ ਧਰਤੀ ਨਾਲ ਪਾਕਿਸਤਾਨ ਦੀ ਧਰਤੀ ਨਾਲ ਬੜਾ ਪਿਆਰ ਰਿਹਾ। ਤੁਸੀਂ ਦੇਖੋ ਨਾ, ਅਗਰ ਕਰਤਾਰਪੁਰ ਹੈ ਤਾਂ ਪਾਕਿਸਤਾਨ 'ਚ, ਪੰਜਾ ਸਾਹਿਬ ਹੈ ਤਾਂ ਪਾਕਿਸਤਾਨ 'ਚ, ਨਨਕਾਣਾ ਹੈ ਤਾਂ ਪਾਕਿਸਤਾਨ 'ਚ, ਹੈਂ, ਅਤੇ ਲਾਹੌਰ ਵੀ ਹੈ ਤਾਂ ਉਹ ਪਾਕਿਸਤਾਨ 'ਚ। ਬਿਲਕੁਲ, ਯਾਨੀ ਸਾਰੀ ਜ਼ਿੰਦਗੀ ਉਹਨਾਂ ਦੀ ਇੱਥੇ ਹੀ ਗੁਜ਼ਰੀ ਹੈ, ਅਤੇ ਇਹ ਬੁਨਿਆਦੀ ਵਜ੍ਹਾ। ਲੇਕਿਨ ਫਿਰ ਪਿਛਲੇ ਜਿਹੜੇ ਅਗਰ ਅਸੀਂ ਕੁਛ ਸਾਲ ਵੇਖੀਏ ਤਾਂ ਉਹ ਨਫ਼ਰਤਾਂ 'ਚ ਸਾਡੇ ਗੁਜ਼ਰੇ ਨੇ। ਇਹੀ ਗੱਲ ਬਾਬਾ ਜੀ ਦਾ ਪਿਆਰ ਇੱਥੇ, ਇਹੀ ਗੱਲ ਆ ਜੀ, ਜੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਇੱਥੇ ਹੋਇਆ, ਹੈ ਨਾ, ਸਾਰਾ ਕੁਝ ਉਹਨਾਂ ਦੇ ਅਸਥਾਨ ਜੋ ਕਿ ਪਾਕਿਸਤਾਨ ਦੇ ਵਿੱਚ ਨੇ ਮੌਜੂਦ ਨੇ, ਹੈ ਨਾ, ਬਹੁਤ ਵਧੀਆ ਜੋ ਇੱਥੋਂ ਦੀਆਂ ਸਰਕਾਰਾਂ ਨੇ ਇੱਥੋਂ ਦੇ ਪ੍ਰਬੰਧ ਨੇ ਉਹਨਾਂ ਨੂੰ ਬਹੁਤ ਵਧੀਆ ਰੱਖਿਆ, ਹੈ ਨਾ, ਅਤੇ ਇਹੀ ਗੱਲ ਆ ਕਿ ਜਿਹੜੀ ਉਹ ਜਿਹੜੇ ਅਸਥਾਨ ਨੇ ਜਾਂ ਗੁਰੂ ਨਾਨਕ ਦੇਵ ਜੀ ਇੱਥੇ ਆਏ ਆ, ਉਹ ਹੀ ਉਹਨਾਂ ਦਾ ਪਿਆਰ ਜਿਹੜਾ ਅੱਜ ਸਾਨੂੰ ਮਿਲ ਰਿਹਾ ਆ। ਆਪਾਂ ਇੱਥੇ ਆਉਂਦੇ ਹਾਂ, ਲੋਕ ਸਾਨੂੰ ਵੀ ਉਹਨਾਂ ਦਾ ਸਰੂਪ ਵੇਖ ਕੇ ਉਹਨਾਂ ਦੇ ਬੱਚੇ ਜਾਣ ਕੇ ਇੱਧਰ ਦੇ ਲੋਕ ਜਿਹੜੇ ਮੁਹੱਬਤ ਕਰਦੇ ਨੇ। ਮੈਨੂੰ ਤਾਂ ਕਿਸੇ ਟਾਈਮ ਇਹ ਵੀ ਲੱਗਦਾ ਭਾਅ ਜੀ ਵੀ ਬਾਬਾ ਜੀ ਗੁਰੂ ਨਾਨਕ ਨੇ ਵੀ 500 ਸਾਲ ਪਹਿਲਾਂ ਪਾਕਿਸਤਾਨ ਦੇ ਹੱਕ 'ਚ ਵੋਟ ਦੇ ਦਿੱਤਾ ਸੀ, ਕਿਉਂਕਿ ਪੰਜਾ ਸਾਹਿਬ ਇੱਥੇ, ਸਾਰਾ ਕੁਛ ਉਹਨਾਂ ਦਾ ਇੱਥੇ ਹੈ। ਬਿਲਕੁਲ ਇੱਥੇ, ਬਿਲਕੁਲ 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 ਜੀ, ਬਿਲਕੁਲ ਬਿਲਕੁਲ, ਅਤੇ ਹੁਣ ਤੁਹਾਡੀਆਂ ਮੁਹੱਬਤਾਂ ਵੀ ਇੱਥੇ ਮਰਕੂਜ਼ ਹੋ ਗਈਆਂ ਨੇ। ਅੱਛਾ ਭਾਅ ਜੀ, ਤੁਸੀਂ ਜ਼ਰਾ ਇਹ ਦੱਸਿਓ, ਜ਼ਰਾ ਪਿਆਰ ਤਾਂ ਅਸੀਂ ਦਿੱਤਾ ਸੋ ਦਿੱਤਾ, ਲੇਕਿਨ ਸਿੱਖ ਸਰਦਾਰਾਂ ਨੇ ਜਿਹੜਾ ਕੰਮ ਇਹ ਵਿਖਾਇਆ ਵੀ ਜਿਹੜੇ ਉੱਥੇ ਦੀ ਭਾਰਤੀ ਹਕੂਮਤ ਨੇ ਤੁਹਾਡੇ ਖਿਲਾਫ਼ ਜਿਹੜੇ ਕਿਸਾਨਾਂ ਦੇ ਖਿਲਾਫ਼ ਕਾਨੂੰਨ ਬਣਾਏ ਸਨ ਉਹ ਪਿੱਛੇ ਹਟ ਗਏ ਨੇ, ਹੁਣ ਉਹਨਾਂ ਨੂੰ ਕੀ ਨਜ਼ਰ ਆਇਆ ਸਾਲ ਤੋਂ ਬਾਅਦ ਵੀ ਉਹ ਪਿੱਛੇ ਹਟ ਗਏ? ਅਸੀਂ ਤਾਂ ਸੋਚਦੇ ਹਾਂ ਵੀ ਇਹ ਬਾਬਾ ਗੁਰੂ ਨਾਨਕ ਜੀ ਦੀ ਮਿਹਰ ਹੀ ਹੋਈ ਆ ਸਾਡੇ, ਉਹਨਾਂ ਦੀ ਕਿਰਪਾ ਸਦਕਾ ਸਾਰਾ ਕੁਛ ਹੋਇਆ, ਅਤੇ ਉਹਦੀ ਬਾਬਾ ਜੀ ਦੀ ਮਿਹਰ ਕਰਕੇ ਸਾਰਾ ਕੁਛ ਹੋਣ ਕਰਕੇ ਅਤੇ ਸਾਨੂੰ ਉਹਨਾਂ ਨੂੰ ਦੁਸ਼ਮਣਾਂ ਨੂੰ ਪਿੱਛੇ ਹਟਣਾ ਪੈ ਗਿਆ। ਨਹੀਂ, ਕਰਮ ਤਾਂ ਬਜ਼ੁਰਗਾਂ ਦਾ ਹੀ ਹੁੰਦਾ ਹੈ, ਲੇਕਿਨ ਜਿਹੜੀ ਪੂਰਾ ਸਾਲ ਜਿਹੜੀ ਤੁਸੀਂ ਸਟਰਗਲ ਕੀਤੀ ਹੈ, ਜਦੋਂ ਜਹਿਦ ਕੀਤੀ ਹੈ, ਉਹ ਵੀ ਕੋਈ ਕਿਸੇ ਤੋਂ ਘੱਟ ਨਹੀਂ। ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਹੀ ਕੀਤੀ ਹੈ, ਸਾਨੂੰ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਨੇ ਇਹ ਬਖਸ਼ਿਸ਼ ਕੀਤੀ ਵੀ ਤੁਸੀਂ ਹਰ ਜਗ੍ਹਾ ਜੰਗ ਲੜਦੀ ਰਹਿਣਾ ਅਤੇ ਸੀਸ ਕਟਾਉਂਦੇ ਰਹਿਣਾ, ਅਤੇ ਬਸ ਤੁਹਾਨੂੰ ਕਿਸੇ ਦਿਲ ਦੀ ਕਮੀ ਨਹੀਂ ਆਊਗੀ। ਸਹੀ ਹੈ। ਅੱਛਾ, ਇਹ ਦੂਸਰਾ ਇਹ ਦੱਸੋ, ਪੂਰੀ ਦੁਨੀਆ 'ਚ ਇੱਕ ਤਹਿਰੀਕ ਚੱਲੀ ਹੋਈ ਹੈ ਖਾਲਿਸਤਾਨ ਬਣਾਉਣ ਵਾਸਤੇ, ਰੈਫਰੈਂਡਮ ਹੋ ਰਿਹਾ ਪੂਰੀ ਦੁਨੀਆ 'ਚ, ਖਾਲਿਸਤਾਨ ਜੋ ਗੁਰੂ ਦੀ ਕਿਰਪਾ ਹੋਊਗੀ ਬਣ ਜਾਊਗਾ। ਅੱਛਾ, ਪਰ ਸਾਡੀ ਕੋਈ ਐ ਨਰੀਆ ਨਹੀਂ, ਸਾਡੀ ਤਾਂ ਇਹ ਹੈ ਵੀ ਸਾਰਿਆਂ ਨਾਲ ਮਿਲ ਜੁਲ ਕੇ ਰਹੀਏ ਤੇ ਪਿਆਰ ਬਣਾ ਕੇ ਰੱਖੀਏ। ਜਿਵੇਂ ਸਾਨੂੰ ਪਾਕਿਸਤਾਨ 'ਚ ਵੀ ਆ ਕੇ ਇੰਨਾ ਪਿਆਰ ਮਿਲਿਆ ਤਾਂ ਅਸੀਂ ਆਖਦੇ ਹਾਂ ਵੀ ਬਹੁਤ ਸਾਡੇ ਬਾਬੇ ਗੁਰੂ ਨਾਨਕ ਜੀ ਦੀ ਕਿਰਪਾ, ਤੁਹਾਡੇ 'ਤੇ ਵੀ ਕਿਰਪਾ ਬਣੀ ਰਹੇ ਸਭ 'ਤੇ, ਅੱਲਾਹ ਆਪਣਾ ਕਰਮ ਰੱਖੇ ਸਾਡੇ ਜੀ। ਤੁਹਾਡੇ ਕੀ ਜਜ਼ਬਾਤ ਨੇ ਪਾਕਿਸਤਾਨ ਦੇ? ਜਿਹੜਾ ਤੁਸੀਂ ਉਹਨਾਂ ਨੂੰ ਜਵਾਬ ਦਿੱਤਾ ਸੀ ਖਾਲਿਸਤਾਨ ਬਾਰੇ, ਹਾਂਜੀ, ਉਹਦਾ ਮੈਂ ਜਵਾਬ ਦਿੰਦਾ ਕਿ ਉਹ ਇਹ ਗੁਰੂ ਨਾਨਕ ਪਾਤਸ਼ਾਹ ਨੇ ਬੋਲ ਕਹਿ ਆ। ਅੱਛਾ, ਰਾਜੇ ਪਾਪ ਕਮਾਉਣ ਦੇ ਉਲਟੀ ਵਾਰ ਖੇਦ ਕੋ ਖਾਈ, ਆਏ ਹਾਏ ਹਾਏ, ਇਹ ਫਰੀਦ ਨੇ ਆਖਿਆ, ਫਰੀਦ ਦਾ ਮੁਸਲਮਾਨ ਹੋਇਆ ਸੂਫੀ ਫਕੀਰ ਮੁਸਲਮਾਨ ਫਰੀਦ, ਬਿਲਕੁਲ, ਉਹਨੇ ਵੀ ਕਿਹਾ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਲਾ, ਦਹੀਂ ਰੋਗ ਨਾ ਲੱਗੇ ਪੱਲੇ, ਸਭ ਕੁਛ। ਵਾਹ, ਇਸ ਕਰਕੇ
ਜਿਹੜਾ ਮੀਆਂ ਮੀਰ ਨੇ ਦਰਬਾਰ ਸਾਹਿਬ ਦੀ ਨੀਂਹ ਰਖਾਈ ਆ ਮੁਸਲਮਾਨ ਸੂਫੀ ਦੀ, ਹਾਂਜੀ, ਕਿ ਵਿੱਥ ਨਾ ਪਏ, ਵਿੱਥ ਨਾ ਪਵੇ, ਵਾਹ ਸੁਭਾਨ ਅੱਲਾਹ। ਗੁਰੂਆਂ ਨੇ ਇਹੋ ਜਿਹਾ ਕੰਮ ਕੀਤਾ ਕਿ ਖੂਨ ਤੁਹਾਡਾ ਇੱਕੋ ਹੀ ਆ, ਫੱਕ ਮਿਲਾ ਕੇ ਵੇਖ ਲਓ। ਸਹੀ ਕਹਿ ਰਹੇ ਹੋ, ਬੜੇ ਕੀੜੇ ਬਦਲ ਸਕਦੇ, ਖੂਨ ਨਹੀਂ ਜੋ ਬਦਲ ਸਕਦਾ, ਬਿਲਕੁਲ ਸਹੀ ਹੈ। ਸਾਡੇ ਗੁਰੂਆਂ ਨੇ ਉਹਨੇ ਆਖਿਆ ਵੀ ਜਿਹੜਾ ਖੁਦਾ ਤੋਂ ਬੰਦਾ ਹੁੰਦਾ ਨਾ, ਅਤੇ ਉਹ ਇੱਕੋ ਹੀ ਰੂਪ ਆ, ਖੂਨ ਉਹਨੇ ਇੱਕੋ ਹੀ ਸਮਝਿਆ, ਉਹਨੇ ਯਤਨ ਕੀਤਾ ਹਜੇ ਪ੍ਰੇਮ ਵਧਾਉਣ ਵਾਸਤੇ, ਜੀ ਬਿਲਕੁਲ ਸਹੀ, ਵੀ ਰਖਾਈ। ਪਰ ਬੁੱਲੇ ਸ਼ਾਹ ਨੇ ਪਤਾ, ਇੱਕ ਬੁੱਲੇ ਸ਼ਾਹ ਵਕੀਲ ਹੋਇਆ ਤੁਹਾਡਾ, ਹਾਂਜੀ, ਉਹਦੇ ਬੋਲ ਬੜੇ ਮੈਨੂੰ ਚੰਗੇ ਲੱਗਦੇ, ਬੁੱਲਿਆ ਰੱਬ ਤੇ ਇੱਥੋਂ ਖੁਦਾ ਤੇ ਇੱਥੋਂ ਵੱਖਰੀ, ਪਰ ਤੇਰੀ ਵੇਖਣ ਵਾਲੀ ਅੱਖ ਨੂੰ, ਹਾਏ ਹਾਏ। ਬੁੱਲੇ ਸ਼ਾਹ ਨੂੰ ਮੈਂ ਮੁਸਲਮਾਨਾਂ ਦੇ ਬਾਰੇ ਗੱਲ ਕਰਨਾ ਕਿ ਮੁਸਲਮਾਨ ਸਾਡੇ ਭਰਾ ਨੇ, ਜੀ ਬਿਲਕੁਲ, ਇਹਨਾਂ ਸਾਡਾ ਇੰਨਾ ਮਾਣ ਕੀਤਾ ਵਾਗੇ ਤੋਂ ਲੰਘ ਕੇ, ਕਿ ਐਡਾ ਆਨੰਦ ਆਇਆ ਕਿ ਅਸੀਂ ਜਿਹੜੇ ਬੱਚੇ ਆ ਉਹਨਾਂ ਨੂੰ ਜੱਫੀਆਂ 'ਚ ਲੈਂਦੇ ਹਾਂ, ਅਤੇ ਸਾਨੂੰ ਮਾਇਆ ਵੀ ਦਿੰਦੇ ਉਹਨਾਂ ਨੂੰ, ਉਹ ਬੇਚਾਰੇ ਇੰਡੀਆ ਦੇ ਪੈਸੇ ਮੰਗਦੇ ਆ ਸਾਨੂੰ, ਸਾਨੂੰ ਜਿੰਨਾ ਵੀ ਪੈਸਾ ਲੱਗਾ ਨਾ 10-10, 20-20 ਹਜ਼ਾਰ, ਸਾਨੂੰ ਦੁੱਖਣਾ ਨਹੀਂ, ਸਾਨੂੰ ਪ੍ਰੇਮ ਹੀ ਤੁਹਾਡਾ ਗਾੜੀ ਆਉਣਾ, ਬੜੀ ਗੱਲ ਹੈ, ਬੜੀ ਗੱਲ, ਸਾਲ ਪਰ ਪ੍ਰੇਮ ਹੀ ਗਾੜੀ ਆਉਣਾ। ਕਿ ਉਹ ਸਾਨੂੰ ਕਈ ਬੰਦੇ ਪੁੱਛਦੇ ਸੀ ਕਿਹਾ ਵੀ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸੱਦਿਆ ਆ, ਕਿ ਉਹ ਅੱਧਾ ਹੁਕਮ ਤੋਂ ਬਿਨਾਂ ਅਸੀਂ ਆ ਨਹੀਂ ਸਕਦੇ, ਉਹਨੇ ਸੱਦਾ ਪਾਇਆ, ਕਈ ਵੀਜ਼ਾ ਲੱਗੇ ਅਤੇ ਰਹਿ ਗਏ, ਹੁਕਮੇ ਅੰਦਰ ਸਭ ਤੋਂ ਬਾਅਦ ਹੁਕਮ ਨਾ ਕੋਈ, ਕਿਉਂ ਹੁਕਮ ਚੱਲਦਾ ਇਹਦੇ 'ਚ ਜਿਹੜਾ ਹੈਗਾ ਨਾ, ਮਤਲਬ ਗੁਰੂ ਗ੍ਰੰਥ ਸਾਹਿਬ ਆ, ਹਾਂਜੀ, ਇਹ ਬਾਬੇ ਨਾਨਕ ਦਾ ਇੰਨਾ, ਮਤਲਬ ਅੱਜ ਵੀ ਉਹ ਗੁਰੂ ਗ੍ਰੰਥ ਸਾਡਾ ਗੁਰੂ ਆ, ਉਹਦੇ 'ਚ ਇੰਨੀ ਸਾਂਝੀ ਬਾਣੀ ਆ ਕਿ ਫਰੀਦ 'ਤੇ ਵੀ ਵਿੱਚ ਸਲੋਕ ਆ, ਉਹ ਵੀ ਗੁਰੂ ਆ, ਉਹਦਾ ਵੀ ਅਸੀਂ ਇੱਕ ਸਦਮਾ ਹੋਇਆ ਸਿੰਧ ਦੇ ਰਹਿਣ ਵਾਲਾ, ਹਾਂ, ਸਦਮਾ ਉਹ ਵੀ ਮੁਸਲਮਾਨ ਹੋਇਆ, ਫਰੀਦ ਵੀ ਮੁਸਲਮਾਨ ਹੋਇਆ, ਇੱਕ ਹੋਰ ਵੀ ਦੱਸਿਆ ਭਗਤ ਜਿਹੜੇ 15 ਭਗਤ ਆ ਉਹਨਾਂ ਦੇ ਵਿੱਚੋਂ ਵੀ, ਉਹਨਾਂ ਦੀ ਵੀ ਉਹਨਾਂ ਬਾਣੀ ਨਾਲ ਲਾਈ ਆ ਕਿ ਵਿਤਕਰਾ ਨਾ ਪਏ, ਸਹੀ ਹੈ, ਅਤੇ ਅਸੀਂ ਹੁਣ ਵਿਤਕਰਾ ਪਾਉਂਦੇ, ਸਾਡੀ ਸੋਚ ਨਹੀਂ ਕੰਮ ਕਰਦੀ ਨਾ ਅੱਖ ਕੰਮ ਕਰਦੀ, ਬਿਲਕੁਲ ਸਹੀ ਹੈ। ਅਤੇ ਜੇ ਅਸੀਂ ਸਮਝੀਏ ਨਾ ਖੂਨ ਇੱਕ ਆ, ਸਾਰੇ ਸਿੱਖ ਵੀ ਨਹੀਂ ਹੋਏ ਅਤੇ ਸਾਰੇ ਮੁਸਲਮਾਨ ਵੀ ਹੋਏ, ਜੀ ਬਿਲਕੁਲ ਸਹੀ ਹੈ, ਕਿਉਂ ਅਸੀਂ ਖੇਤੀ ਬੀਜਣੇ ਤਾਂ ਗੰਦ ਆਪੇ ਉੱਗ ਪੈਂਦਾ ਜੀ, ਬਿਲਕੁਲ ਸਹੀ ਗੱਲ ਹੈ, ਅਸੀਂ ਬੀਜਣੇ ਥੋੜ੍ਹਾ ਗੰਦ, ਹਾਂ ਆਪੇ ਉੱਗਦਾ ਨਾ, ਆਪੇ ਉੱਗਦਾ, ਸਾਡੇ 'ਚ ਵੀ ਆਪੇ ਮਾਰੇ ਸਿੱਖ ਬਣਦੇ ਜੇ, ਤੁਹਾਡੀ ਵੀ ਮੁਸਲਮਾਨ ਬਣਦੇ ਆ, ਪਰ ਉਹ ਡਰ ਪੈਦਾ ਹੋ ਜਾਂਦਾ, ਬਿਲਕੁਲ ਸਹੀ ਗੱਲ, ਥੋੜ੍ਹਾ ਜਿਹਾ ਡਰ ਪੈਦਾ ਹੋ ਜਾਂਦਾ ਵੀ ਮੈਂ ਮੈਨੂੰ ਕਹੀ, ਬਾਕੀ ਸਾਰੇ ਨਹੀਂ ਹੈਗੇ, ਅੱਜ ਜਿਹਨੇ ਸਾਡੇ ਪਨੀਰ ਪਵੀਰ ਸਾਡਾ ਮਾਣ ਕਰਦੇ ਆ, ਸਾਨੂੰ ਲੈਣਾ ਅਤੇ ਲਾਉਂਦੇ ਆ, ਤੁਹਾਡਾ ਕੋਈ ਨੁਕਸਾਨ ਨਾ ਹੋ ਜੇ, ਬਿਲਕੁਲ ਸਹੀ, ਇਹੋ ਜਿਹਾ ਵੇਖਣ ਡੇ ਉਹ ਕੀੜਾ ਕਿ ਸਾਡੇ ਪੁਲਿਸ ਜਿਹੜੀ ਆ ਉਹ ਇੰਨੀ ਨਹੀਂ ਇੰਨੀ ਜੋਗੀ। ਅੱਛਾ ਚਾਚਾ ਜੀ, ਇਹ ਦੱਸੋ ਵੀ ਕਦੋਂ ਤੱਕ ਉਮੀਦ ਹੈ ਤੁਹਾਨੂੰ, ਕਿਉਂਕਿ ਮੈਂ ਸੋਸ਼ਲ ਮੀਡੀਆ ਦੇਖਦਾ ਰਹਿੰਦਾ, ਮੇਰੀ ਅਮਰਜੀਤ ਸਿੰਘ ਸਾਹਿਬ ਨਾਲ ਅਮਰੀਕਾ ਗੱਲ ਹੋਈ, ਉਹਨਾਂ ਨੇ ਕਿਹਾ ਵੀ ਸਾਡੀ ਹੁਣ ਤਹਿਰੀਕ ਬਹੁਤ ਤੇਜ਼ ਹੈ, ਇਨਸ਼ਾਅੱਲਾ ਖਾਲਿਸਤਾਨ ਤੁਹਾਨੂੰ ਜਲਦੀ ਨਜ਼ਰ ਆਏਗਾ, ਤੁਹਾਡੀ ਤੁਸੀਂ ਜ਼ਾਹਿਰ ਹੈ ਤੁਸੀਂ ਇੱਥੇ ਆਏ ਹੋਏ ਮੁਕੱਦਸ ਜਗ੍ਹਾ, ਤੁਸੀਂ ਦੁਆਵਾਂ ਵੀ ਕੀਤੀਆਂ, ਤੁਹਾਨੂੰ ਕਦੋਂ ਤੱਕ ਨਜ਼ਰ ਆਉਂਦਾ? ਸਾਨੂੰ ਦੇਖੋ ਜੀ, ਜਦੋਂ ਇਹ ਆਹ ਮਤਲਬ ਮੇਲਾ ਆਇਆ ਸੀ ਨਾ, ਉਦੋਂ ਇਹ ਕੰਮ ਚੱਲਿਆ ਸੀ, ਇਸ ਵੇਲੇ ਦੇ ਬਾਬੇ ਨਾਨਕ ਨੇ ਫੈਸਲਾ ਵੀ ਕਰਤਾ, ਵਾਹ, ਫੈਸਲਾ ਪਰਮਾਤਮਾ ਦੇ ਹੱਥ 'ਚ ਆ, ਸਹੀ ਹੈ, ਦੇਖੋ ਜੀ, ਉਹ ਨਾ ਚਾਹੇ ਅਤੇ ਉਹ ਜੋ ਮਰਜ਼ੀ ਕਰ ਸਕਦਾ, ਰਾਜਿਆਂ ਦੀ ਬੁੱਧੀ ਬਦਲ ਸਕਦਾ, ਤੁਹਾਨੂੰ ਮੈਂ ਪਹਿਲਾ ਸਾਲ ਕੀਤਾ ਵੀ ਉਲਟੀ ਵਾੜ ਖੇਤ ਕੋ ਖਾਈ, ਰਾਜੇ ਪਾਪ ਕਮਾਉਂਦੇ, ਅਤੇ ਉਹ ਰਾਜਿਆਂ ਦੀ ਬੁੱਧੀ ਜਿਹੜੀ ਆ ਨਾ, ਉਹਨਾਂ ਦੇ ਵਿੱਚ ਸਿਆਸਤ ਹੁੰਦੀ ਆ, ਜੀ ਬਿਲਕੁਲ ਸਹੀ ਗੱਲ, ਅਤੇ ਗੁਰੂਆਂ ਦਾ ਸਿਆਸਤ ਨਹੀਂ ਉਹਨਾਂ ਵਰਤੀ, ਹਾਂਜੀ, ਉਹਨਾਂ ਆਪਣੇ ਆਪ ਨੂੰ ਮੇਲਿਆ, ਪਿਆਰ ਵਧਾਇਆ, ਉਹਨਾਂ ਨਹੀਂ ਦੇਖਿਆ ਵੀ ਇਹ ਮੁਸਲਮਾਨ ਆ ਜਾਂ ਹਿੰਦੂ ਆ ਜਾਂ, ਉਹਨਾਂ ਗੁਰੂ ਕਿਹੜੇ ਮਤਲਬ ਸਾਡੇ ਪਰ ਗੁਰੂ ਗ੍ਰੰਥ ਸਾਹਿਬ ਹੈ ਨਾ, ਇਹਦੇ 31 ਰਾਗ ਨੇ ਜੀ, ਅੱਛਾ, ਸ਼੍ਰੀ ਰਾਗ, ਮਾਝ ਰਾਗ, ਗੌੜੀ ਰਾਗ, ਆਸਾ ਰਾਗ, ਗੁਜਰੀ ਰਾਗ, ਦੇਵ ਵਧਾਈ, ਭਾਗੜਾ, ਪੜਹੰਸ, ਸੋਖ, ਧਨਾਸਰੀ, ਜੈਤ ਸ਼੍ਰੀ, ਟੋਡੀ, ਬਰਾੜੀ, ਤਲਾਂਗੇ, ਸੂਈ, ਬਲਾਵਲ, ਗੌਂਡ, ਰਾਮ ਕਲੀ, ਨਟਰਾਨ, ਮਾਲੀ, ਗੌੜਾ, ਮਾਰੂ, ਤਖਾਹੀ, ਧੰਧਾਰਾ, ਭੈਰੋ, ਬਸੰਤ, ਬਸੰਤ ਰਾਗ, ਬਸੰਤ, ਕਰਲਾ, ਕਲਿਆਣ, ਪ੍ਰਭਾਤੀ ਅਤੇ ਜੈ ਜੈ ਵਰਗੀ, ਹਾਂਜੀ, 15 ਭਗਤ ਨੇ ਇਹਦੇ, ਵਾਹ, ਰਵਿਦਾਸ, ਪੀਪਾ ਜੀ ਹੋਇਆ, ਸਦਨਾ ਸੈਨ, ਸੁਸਰਾ ਆਇਆ, ਇਹ ਸੁਸਰਾ ਭਗਤ ਨਹੀਂ ਆਇਆ ਵਿੱਚ, ਦੈਣੀ ਆਇਆ ਹੈ, ਤਰਲੋਚਨ, ਧੰਨਾ, ਮਤਲਬ ਫਰੀਦ, ਕਬੀਰ, ਇਹਨਾਂ ਦੇ ਵੀ ਵਿਚਾਰ 15 ਨੇ, ਛਿਆਂ ਗੁਰੂਆਂ ਦੀ ਬਾਣੀ ਆ, ਛਿਆਂ ਗੁਰੂਆਂ ਦੀ ਬਾਣੀ ਆ, ਅਤੇ 11 ਭੱਟ ਆ, ਇੱਕ ਅਸਰਾਜ ਕੁੰਡੇ, ਅਸਰਾਜ ਦਾ ਰਾਜਾ ਹੋਇਆ ਉਹਦਾ ਵੀ ਵਿੱਚ ਹੈਗਾ, ਇੱਕ ਸਰਦਾਰ ਬੂਸਾ ਆਇਆ ਅਤੇ ਇੱਕ ਮਰਦਾਨੇ ਦਾ ਸਲੋਕ ਆ, ਉਹ ਵੀ ਮੁਸਲਮਾਨ ਦੇ ਸਲੋਕ, ਮਰਦਾਨਾ ਪਹਿਲਾ, ਕੱਲ ਕਲਵਾਲੀ, ਕਾਮ ਮਤ ਮਨੁਆ ਪੀਵਨਾਰਾ, ਇਹ ਨਾਲ ਗੁਰੂ ਨਾਨਕ ਦਾ ਸਲੋਕ ਆ, ਅਤੇ ਮਰਦਾਨੇ ਨੇ ਰਲ ਕੇ ਬੋਲਿਆ, ਮੈਂ ਨਪਾੜਿਆ ਜੀ, ਸਕੂਲ ਨਹੀਂ ਮੈਂ ਗਿਆ,
ਅੱਲਾ ਕਸਮ ਹੈ ਸਾਡੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਨੇ ਮੈਨੂੰ ਇਹ ਲੋਕ ਮਹਿਸੂਸ ਕਰਦੇ ਪੜ੍ਹਿਆ ਮੈਂ ਪੜ੍ਹਿਆ ਹੈ ਮੈਂ ਉਹਨਾਂ ਕੋ ਦੁਆ ਮੰਗੀ ਆ ਹਾਂ ਕਿ ਉਹ ਕਲਾ ਮੈਂ ਪਰਮਾਤਮਾ ਕੋ ਲਈ ਆ ਆ ਨਹੀਂ ਨਹੀਂ ਸਹੀ ਗੱਲ ਜਾਣ ਤੋਂ ਪਹਿਲਾਂ ਲਈ ਆ ਤੇ ਮੈਂ ਹਨ ਪੜ੍ਹਿਆ ਸਹੀ ਹੈ ਉਹ ਆਪੇ ਚਰਾਗ ਚਲਾ ਦਿੰਦੇ ਨੇ ਆਪੇ ਬੁੱਧੀ ਬਾਜੀ 35 ਗੁਰਸਿੱਖ ਬੈਠੇ ਆ ਅੱਜ ਇਹਨੂੰ ਗੁਰੂ ਗ੍ਰੰਥ ਸਾਹਿਬ ਅਸੀਂ ਮੰਨਦੇ ਆ ਇਹਦੇ ਵਿੱਚ ਮੈਂ ਇਹਦੀ ਖੋਜ ਕੀਤੀ ਅਨਪੜ੍ਹ ਬੰਦੇ ਨੇ ਵੀ ਕੰਨਾਂ ਰਾਹੀਂ